ਅਰੇ ਬੱਚੋ, ਅੱਜ ਅਸਾਂ 6ਵੀਂ ਜਮਾਤ 'ਚ ਪਾਠ 6 ਪੜ੍ਹਾਂਗੇ। ਮੁਕਤਾ 3 ਅੱਖਰਾਂ ਦਾ ਜੋੜ, ਯਾਨੀ 3 ਅੱਖਰਾਂ ਦਾ ਜੋੜ ਅਸਾਂ ਕਰਾਂਗੇ। ਤੁਸੀਂ ਪਿਆਰੇ ਬੱਚੋ ਆਪਣੀ ਕਿਤਾਬ 'ਚ ਧਿਆਨ ਨਾਲ ਵੇਖਿਆ ਜੇ ਤਾਂ ਕੋਈ ਸਮਝ ਨਾ ਆਉਣ ਤਾਂ ਮੈਨੂੰ ਪੁੱਛ ਲਿਆ ਜੇ। ਕੱਕਾ ਅਤੇ ਲੱਲਾ ਅਤੇ ਮੰਮਾ ਕੀ ਬਣਦਾ? ਕਲਮ। ਅੱਗੇ ਕੱਕਾ ਨਾਲ ਜੋੜ ਕੇ ਇਹਨੂੰ ਮੰਮਾ ਲਗਾਈਆ ਅਤੇ ਲੱਲਾ ਇਹ ਕੀ ਹੁੰਦਾ? ਕਮਲ। ਅੱਗੇ ਹੈ ਬੱਬਾ ਅਤੇ ਟੈਂਕਾ ਅਤੇ ਨਾਨਾ ਕੀ ਬਟਨ। ਅੱਗੇ ਹੈ ਮੰਮਾ ਅਤੇ ਟੈਂਕਾ ਅਤੇ ਰਾਜਾ ਇਹ ਕੀ ਮਟਰ। ਅੱਗੇ ਚਲੋ ਪੜ੍ਹੋ ਅਤੇ ਬੋਲੋ। ਬੋਲਣਾ ਨਹੀਂ ਤੂੰ, ਮਤਲਬ ਕਿ ਤੁਸੀਂ ਧਿਆਨ ਨਾਲ ਸੁਣਨਾ ਜੀ, ਠੀਕ ਹੈ? ਧਰਮ, ਧਰਮ, ਕਰਮ, ਗਰਮ, ਨਰਮ, ਸ਼ਰਮ, ਸ਼ਕਲ। ਅੱਗੇ ਹੈ ਅਕਲ, ਨਕਲ, ਕਮਲ, ਅਮਨ। ਇਹ ਹੈ ਅਮਨ, ਅਮਲ, ਇਹਨੂੰ ਬੋਲਾਂਗੇ ਅਮਲ। ਇਹ ਹੈ ਅੜਕ, ਰੜਕ, ਸੜਕ, ਕੜਕ, ਫੜਕ, ਇਹਨੂੰ ਕੀ ਬੋਲਾਂਗੇ ਪਿਆਰੇ ਵਿੱਚੋਂ? ਫੜਕ। ਅਤੇ ਅੱਗੇ ਹੈ ਚਰਨ, ਭਰਨ, ਕਰਨ, ਸਰਨ, ਤਰਨ। ਫਿਰ ਪਿਆਰੇ ਪਿੱਛੋਂ ਸ਼ੁਰੂ 'ਤੇ ਆ ਜਾਓ, ਬਾਕੀ ਕੱਲ੍ਹ ਵੇਖਾਂਗੇ। ਹੁਣ ਪਹਿਲੇ ਇਹਨੂੰ ਵਹਿੰਦੇ ਹਾਂ। ਦੂਜੀ ਵਾਰ ਇਹ ਬਣਦਾ ਕੱਕਾ ਅਤੇ ਲੱਲਾ ਅਤੇ ਮੰਮਾ ਕਲਮ। ਕੱਕਾ ਅਤੇ ਮੰਮਾ ਅਤੇ ਲੱਲਾ ਕਮਲ। ਅੱਗੇ ਬੱਬਾ ਅਤੇ ਟੈਂਕਾ ਅਤੇ ਨਾਨਾ ਬਟਨ। ਮੰਮਾ ਅਤੇ ਟੈਂਕਾ ਅਤੇ ਰਾਰਾ ਮਟਰ। ਅੱਗੇ ਚਲੋ ਪੜ੍ਹੋ ਅਤੇ ਬੋਲੋ। ਧਰਮ, ਕਰਮ, ਧਰਮ ਨਹੀਂ ਬੋਲਣਾ ਨਹੀਂ ਹੈ, ਮੈਂ ਬੋਲੇ ਬੋਲਣਾ ਨਹੀਂ। ਧਰਮ, ਕਰਮ, ਗਰਮ, ਨਰਮ, ਸ਼ਰਮ, ਸ਼ਕਲ, ਅਕਲ, ਨਕਲ, ਕਮਲ, ਅਮਨ, ਅਮਲ, ਅਮਲ, ਇਹਨੂੰ ਬੋਲਾਂਗੇ ਅਮਲ। ਅੜਕ, ਰੜਕ, ਸੜਕ, ਰੜਕ, ਫੜਕ। ਅੱਗੇ ਹੈ ਚਰਨ, ਭਰਨ, ਕਰਨ, ਸ਼ਰਨ, ਇਹ ਤੁਹਾਡਾ ਬਣ ਜੂਗਾ ਤਰਨ। ਅਤੇ ਪਿਆਰੇ ਬੱਚੋ, ਤੁਸੀਂ ਕੀ ਕਰਨਾ, ਜਿਹੜਾ ਅੱਜ ਪੜ੍ਹਾਇਆ ਗਿਆ ਇਹਨੂੰ ਕਾਪੀ 'ਚ ਲਿਖਿਆ ਜੇ, ਵਾਰੀ ਵਾਰੀ ਪੜ੍ਹਨਾ ਵੀ ਹੈ, ਠੀਕ ਹੈ? ਹੁਣ ਤੁਸੀਂ ਕੀ ਕਰੋ, ਆਪਣੀ ਕਾਪੀ ਨਿਕਾਲ ਲਓ ਅਤੇ ਇਹਨਾਂ ਨੂੰ ਲਿਖ ਲਓ। ਘਰ ਜਾ ਕੇ ਵੀ ਤੁਸੀਂ ਇਹਨੂੰ ਲਿਖਣਾ ਅਤੇ ਪੜ੍ਹਨਾ ਵੀ ਹੈ, ਠੀਕ ਹੈ? ਧੰਨਵਾਦ।